다시 만들. हां जी हां जी सर जी हां जी भाई तू तुसी अरोड़ा ड्राइविंग कदो शुरू किता आपा नु दिसंबर तो पिछले शुरू किता सी आज आपा लोग ये कहना कहंदे हां दिसंबर 6 तारीख नु 1 साल हो जाऊगा उदा अच्छा अच्छा आज आपा लोग आए ना है विक्की नारंग जी तो इंटरव्यू लेन ओ अरोड़ा ड्राइविंग स्कूल दे मालक ने ओना ने पिछले साल ही शुरू किता सी ते आजकल ओ बहुत बुलंदियां ते ने सारे नरेला च उना दा नाम है सारे जानदे ने कौन ने अरोड़ा ड्राइविंग स्कूल वाले तुसी दसो तुहाडा 1 साल जसो शुरू तुसी जदों शुरू किता है ए तुहाडा 1 साल किवें बीतया बहुत वधिया बीता तुसी किस तरह दे उतार चढ़ाव अपने इस करियर विच वेखे 1 साल च वेखो इंज दी गल आ मेरी उम्र ज्यादा तो हैगी नहीं कितनी है दस दियो फिर यही 24 को साल होनी मेरी उम्र ठीक अच्छा अच्छा तो तुसी पैदा कद होए से फिर और 2020 जब मैं 20 दी उम्र तक लंघया ता मैं गाड़ी सीखी सी तब तो लेके मैनु 5 साल हो गए 4-5 साल हो गए मैनु गाड़ी चलाउंदे हुए एक्सपीरियंस तो बहुत बढ़ गया मनाली मुनाली पता नहीं किन्नी कोई जगह मैं खुद जाके चला ली इन्नी जगह निकल गया तो मैं समझिया कि मेरे लिए पहले मैं प्रॉपर्टी का काम करता नारंग प्रॉपर्टी के ना तो मैं जानते हैं सारे लोग मैं नारंग नारंग आखते हैं तो वो काम हूँ तो है नहीं पूरे दिल्ली च मार्केट पिटी हुई प्रॉपर्टी का कोई काम तो रह नहीं गया तो नरेला च कई ड्राइविंग स्कूल खुले हुए हैं मैं कई मेरा एक पड़ोसी हैगा ओदे नाल मैं कई बार चला गया कि ओदा ड्राइविंग स्कूल हैगा तो मैं कई बार बैठ गया मैं काम कुम है नहीं एक मेरे कई बार आस पड़ोस के बंदे कह चुके हैं कि खोलिया हुआ है तू भी खोल लिया मैं कहा नहीं ओदे उन्हें खोलिया मैं क्या खोल लिया मैं खोलिया नहीं एक दिन ओदे नाल मेरी थोड़ी तू तू मैं हो गई पड़ोसी नाल तो फिर भी लोगों ने कहा मैं नहीं खोल रहा फिर एक दिन मूड च आ गई चल खोल ही लेंदा मैं सोनीपत गया उधर उधर जाके गाड़ी च दो पैडल होंगे क्लच ते ब्रेक दा वो मैं ला लिया वो लवाण तो बाद फिर मैंने ये काम स्टार्ट किया स्टार्ट हो तो भाई स्टार्ट होंदे ही मेरे को कई कस्टमर हो गए क्यों मैं खोलना सी बी फोर च खोलना सी जिदे मेरे पड़ोसी नाल थोड़ी तू तू मैं हुई सी वो रोज़ उधर नू चक्कर मारी जावे वेखे कि हाँ भी इन्हें खोलिया है कि इहदा हाल चल रहा है इहदा काम है भी नहीं है भी रोज़ चक्कर मारी जावे मेरा घर जहाँ उधर उहदा ऑफिस थी उहदे नाल ही मेरा घर सी दो दिन मैंने अपना घर दे लागे बोर्ड लग्या हुआ था मेरा छत्ते गाड़ी के उत्ते कार चलाना सीख दो तीन कस्टमर आ गए वो वही चिड़ गया उन्हें भाई मार्केट च हैगा 2200 रुपये का रेट उन्हें ला ले 1500 रुपये का ठीक है मैं कोई गल नहीं मैं आज तक मेरा रिकॉर्ड है कई लोगों ने खोलिया कि 1500 रुपये का काम मैं कभी भी 2200 रुपये तो घट नहीं किया 2200 रुपये का मेरा रेट है आप फुल गरंटी नाल सिखाते हैं गली में मोड़ना भी सिखाते हैं जाम के अंदर भी सिखा और बैक करनी भी सिखाते हाईवे से भी सिखाते हैं वो की करते हैं उन्होंने टाइम पास करना होंगे 7 किलोमीटर होए गाड़ी तो उतारता ठीक है एक किलोमीटर भी बंदे नू आवे ना फालतू नहीं देंगे ना वो जाम से करवाते ना बैक करनी सिखाते वो बस अपना टाइम पास करते उन्होंने पैसे तो मतलब है वो की करते हैं ना तो मोड़ना सिखाते सीधी पैर बिठाता गेयर समझाते सीधी जाई जाओगी वही उतर जा अगला आऊगा 5-7 बिठा लेंगे वही उतर तू चढ़ वो उतर वही महाराज इंज का कोई काम नहीं आप सिखाते हैं वधिया कि कल को कह के जा भाई हाँ भाई वधिया सिखाया अगला कस्टमर ही भेजे ऐ नहीं कि आ भाई आ गए फिर कस्टमर ही ना आवे कई बार इंज का हो जाता है उन्होंने कस्टमर ही नहीं होंगे 1500 रुपये का और मेरा 2200 रुपये का रेट फिर भी मेरे को कस्टमर ही कस्टमर तो इदा दी आप मार्केट बनाई दी कल को भाई आप सिंगर बनूगा सिंगर बनने तो बाद आप गीत आएंगे ठीक है
ਯਹੀ ਗੱਲ ਆ ਕਿ ਲੋਕਾਂ ਕੋਲ ਟੈਲੈਂਟ ਨਹੀਂ, ਆਪਾਂ ਕੋਲ ਟੈਲੈਂਟ ਹੀ ਟੈਲੈਂਟ ਪਿਆ ਹੋਇਆ। ਆਪਾਂ ਉਹਦੇ ਬਾਅਦ ਆਪਣੀ ਮੂਵੀ ਵੀ ਆਉਣਗੀਆਂ ਪੰਜਾਬੀਆਂ, ਉਹ ਆਪਾਂ ਦੇ ਬਹੁਤ ਪਲੈਨ ਹੈ, ਵੇਖਦੇ ਹਾਂ ਜੀ ਕਦ ਸਟਾਰਟ ਹੁੰਦੇ ਆ ਆਪਾਂ ਦੇ ਪਲੈਨ। ਚਲੋ ਬਈ, ਆਪਾਂ ਲਾਈਕ ਅਤੇ ਸ਼ੇਅਰ ਕਰ ਦਿਓ। ਅਰੋੜਾ ਡਰਾਈਵਿੰਗ ਸਕੂਲ ਕੇ ਨਾਂ ਸੇ ਆਪਾਂ ਦਾ ਯੂਟਿਊਬ ਚੈਨਲ ਵੀ ਹੈਗਾ, ਔਰ ਨਰੇਲਾ ਕੇ ਨਾਰੰਗ ਅਰੋੜਾ ਇੰਟਰਟੇਨਮੈਂਟ ਫੁੱਲ ਨਰੇਲਾ ਦਿੱਲੀ ਕੇ ਨਾਮ ਸੇ ਵੀ ਆਪਾਂ ਦਾ ਚੈਨਲ ਹੈ। ਜ਼ਰੂਰ ਸਬਸਕ੍ਰਾਈਬ ਸ਼ੇਅਰ ਤੋਂ ਕਰਿਓ ਔਰ ਲਾਈਕ ਵੀ ਕਰਿਓ, ਔਰ ਆਪਾਂ ਪੂਰੇ ਨਰੇਲਾ 'ਚ ਆਪਣਾ ਡਰਾਈਵਿੰਗ ਸਕੂਲ ਫੈਲਾਵਾਂਗੇ। ਤੋ ਜਿਨ੍ਹਾਂ ਨੇ ਆਉਣਾ ਹੈ ਇਹ ਵੀਡੀਓ ਵੇਖ ਕਰ, ਜ਼ਰੂਰ ਆਪਣਾ ਨਾਂ ਲਿਖਵਾਉਣ ਔਰ ਅਰੋੜਾ ਡਰਾਈਵਿੰਗ ਸਕੂਲ ਨੂੰ ਸ਼ੇਅਰ ਅਤੇ ਲਾਈਕ ਤੋਂ ਕਮੈਂਟ ਸਾਰਾ ਕੁਛ ਕਰ। ਓਕੇ ਜੀ, ਰੁਕਦਾ। ਅੱਛਾ ਨਾਰੰਗ ਸਾਹਿਬ, ਹਾਂਜੀ, ਅਸੀਂ ਇੱਕ ਹੋਰ ਕੁਐਸਚਨ ਪੁੱਛਣਾ ਚਾਹੁੰਦੇ ਸੀ ਤੁਹਾਡੇ ਕੋਲ। ਅੱਛਾ ਜੀ, ਤੁਹਾਨੂੰ ਆਪਾਂ ਕਦੇ ਵੀ ਇਕੱਲੇ ਨਹੀਂ ਵੇਖਿਆ? ਹਾਂਜੀ ਹਾਂਜੀ। 5-7 ਬੱਚੇ ਤੁਹਾਡੇ ਨਾਲ ਹਮੇਸ਼ਾ ਹੀ ਹੁੰਦੇ ਨੇ, ਇਹਦਾ ਕੀ ਰਾਜ ਆ? ਓਏ, ਮੂੰਹ 'ਚ ਸਮਾਈਲ ਰਹਿੰਦੀ ਆ, ਇਸ ਕਰਕੇ ਖੁਸ਼ਨੁਮਾ ਦਿਲ ਰਹਿੰਦਾ ਔਰ ਘੁੰਮਣ 'ਚ ਮਜ਼ਾ ਵੀ ਆਉਂਦਾ। ਇੰਟਰਟੇਨਮੈਂਟ ਤਾਂ ਹੋਣਾ ਚਾਹੀਦਾ, ਸਾਰਾ ਦਿਨ ਗੱਡੀ 'ਚ ਥੋੜ੍ਹਾ ਬਹਿ ਕੇ ਆਪਾਂ ਰੁਲੀ ਜਾਵੇ, ਇਸ ਕਰਕੇ ਬਈ ਆਪਾਂ ਦਾ ਇੰਟਰਟੇਨਮੈਂਟ ਰੋਜ਼ ਇਹੀ ਆ ਬਈ ਕਰੀਦਾ। ਅੱਛਾ, ਤੁਸੀਂ ਜਦੋਂ 1 ਸਾਲ ਪਹਿਲੇ ਕੰਮ ਸ਼ੁਰੂ ਕੀਤਾ ਸੀ ਅਰੋੜਾ ਡਰਾਈਵਿੰਗ ਸਕੂਲ ਵਾਲਿਆ, ਆਪਾਂ ਇੱਕ ਗੱਲ ਨੋਟਿਸ ਕੀਤੀ ਸੀ, ਜਿਸ ਟਾਈਪ ਦੇ ਬੋਰਡ ਤੁਸੀਂ ਛਪਾਏ ਸੀ ਉਸ ਟਾਈਪ ਦੇ ਸਾਰਿਆਂ ਦੇ ਬੋਰਡ ਬਦਲ ਗਏ ਸੀ। ਕੀ ਤੁਹਾਡੇ ਬੋਰਡ 'ਚ ਕੀ ਖਾਸ ਸੀ ਕਿ ਸਾਰਿਆਂ ਨੇ ਆਪਣੇ ਬੋਰਡ ਬਦਲਤੇ ਤੁਹਾਨੂੰ ਵੇਖ ਕੇ? ਉਹ ਬਈ, ਆਪਾਂ ਪ੍ਰੋਪਰਟੀ ਦਾ ਕੰਮ ਖੋਲਿਆ ਸੀ, ਹਾਂਜੀ, ਤੋ ਆਪਾਂ ਨੇ ਕਈਆਂ ਦੇ ਬੋਰਡ ਵੇਖੇ ਸੀ, ਹਾਂਜੀ ਹਾਂਜੀ, ਔਰ ਕਈਆਂ ਨੇ ਸਾਲੋ ਸਾਲ ਲੱਗੇ ਰਹਿੰਦੇ, ਕਈਆਂ ਨੇ ਲਗਵਾਏ ਤੇ ਚਮਕਦੇ ਹੋਏ ਬੋਰਡ, ਹਾਂਜੀ, ਉਹਦੇ ਬਾਅਦ ਉਹਨਾਂ ਦੇ ਰੰਗ ਉੜ ਗਏ, ਹਾਂ ਹਾਂ, ਔਰ ਕਈਆਂ ਨੇ ਇੰਜ ਦੇ ਬੋਰਡ ਬਣਵਾਏ, ਮਿੱਟੀ ਪੜੀ ਜਾਵੇ ਪੜੀ ਜਾ, ਮਗਰ ਉਹਨਾਂ ਦੀ ਚਮਕ ਕਦੇ ਨਾ ਮਿੱਟੀ। ਉਹਨਾਂ ਨੂੰ ਵੇਖ ਕੇ ਹੀ ਮੈਂ ਆਪਣਾ ਇਹ ਕੰਮ ਬੋਰਡ ਬਣਵਾਏ, ਠੀਕ ਆ, ਫਿਰ ਲੋਕਾਂ ਨੇ ਉਹੀ ਚੀਜ਼ ਮੇਰੇ ਤੋਂ ਕਾਪੀ ਕਰ ਲਈ। ਤੇ ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਸੀਂ ਖੋਲਿਆ? ਇਹ ਗੱਲ ਹੋਈ ਕਿ ਕੋਈ 30 ਸਾਲ ਪੁਰਾਣਾ ਬੈਠਾ ਹੈ, ਕੋਈ 10 ਸਾਲ, ਕੋਈ 5 ਸਾਲ, ਕੋਈ 3 ਸਾਲ, ਮੈਂ ਨਯਾ ਬੰਦਾ ਆਇਆ, ਇਹ ਵੇਖਣਾ ਕਿ ਉਹਨਾਂ ਨੂੰ ਮੇਰੇ ਤੋਂ ਇਹ ਹੋ ਗਈ ਕਿ ਕੱਲ ਕੋ ਸਾਡਾ ਕੰਮ ਨਾ ਖਾ ਜੂ। ਕੰਪੀਟੀਸ਼ਨ ਮੈਂ ਸਭਸੇ ਭਾਰੀ ਮੈਂ ਪੈ ਗਿਆ, ਐਂਜਲਾ ਲੱਗਦਾ ਮੈਂ ਉਹ 30 ਸਾਲ ਵਾਲਾ ਵੀ ਮੇਰੇ ਤੋਂ ਡਰ ਗਿਆ। ਤੋ ਯਹੀ ਆ, ਆਪਾਂ ਕੰਮ ਦਿੰਦੇ ਆ ਤਾਂ ਹੀ ਲੋਕਾਂ ਸਾਨੂੰ ਪਸੰਦ ਕਰਦੇ ਨੇ, ਪਸੰਦ ਕਰਦੇ ਆ, ਤੋ ਬਸ ਯਹੀ ਕੁਛ ਕਹਿ ਲੋ ਬਈ। ਅੱਛਾ, ਅੱਜ ਤੁਸੀਂ ਕਿੱਥੇ ਆਏ ਹੋਏ ਹੋ? ਸਾਨੂੰ ਜਰਾ ਨਜ਼ਾਰਾ ਵਿਖਾਓ, ਕਿੱਥੇ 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 ਹੋ ਤੁਸੀਂ ਅੱਜ? ਆਪਣੇ ਫਾਰਮ ਹਾਊਸ ਤੇ ਹੈ ਨਹੀਂ। ਹਾਂਜੀ, ਅੱਜ ਆਪਾਂ ਦੇ ਫਾਰਮ ਹਾਊਸ ਤੋਂ ਬਈ ਗਏ, ਗੁਆਚ ਗਏ, ਠੀਕ ਹੈ। ਆਪਾਂ ਇਹ ਜੰਗਲ ਜਿਹਾ ਪੈਂਦਾ ਹੈ ਸੈਕਟਰ B2 ਲਾਗੇ, ਦੇਖੋ ਫਲੈਟ ਵੇਖੋ, ਖਾਲੀ ਪਏ ਹੋਏ ਸਾਰੇ ਫਲੈਟ, ਇੱਧਰ ਤਾਂ ਕੋਈ ਨਹੀਂ ਰਹਿੰਦਾ, ਬਿਹਾਰੀ ਬਿਹੂਰੀ ਰਹਿੰਦੇ ਆ, ਥੋੜੇ ਸੇ UP ਦੇ ਰਹਿੰਦੇ ਆ, ਔਰ ਬਾਕੀ ਕਿਰਾਏਦਾਰ ਜ਼ਿਆਦਾ ਰਹਿੰਦੇ ਆ ਇੱਥੇ। ਅੱਛਾ ਅੱਛਾ, ਹਾਂਜੀ। ਔਰ ਇਹ ਤੁਹਾਡੇ ਨਾਲ ਅੱਜ ਬੱਚਾ ਕਿਹੜਾ ਆਇਆ ਹੈ, ਕੌਣ? ਇਹ ਚਪੋਲੀ ਦੀ ਗੁੜੀਆ ਹੈ, ਚਪੋਲੀ ਦੀ ਗੁੜੀਆ, ਇਹਦਾ ਨਾਂ ਹੈ ਸੋਨਾ ਤ੍ਰਿਪਾਠੀ, ਪ੍ਰਾਚੀ ਵੀ ਕਹਿ ਦਿੰਦੇ ਆ ਕਈ ਲੋਕੀ ਇਹਨੂੰ। ਬੇਟਾ ਕੈਮਰੇ ਮੈਂ ਦੇਖ ਕੇ ਹਾਏ ਕਰੋ। 2 ਸਾਲ ਦੀ, ਇਹਦਾ 2 ਸਾਲ ਦੀ ਹੈਗੀ ਹੈ, ਅਭੀ ਬੋਲਣਾ ਸਿੱਖੀ ਆ। ਹਾਂਜੀ, ਅੱਛਾ, ਤੁਸੀਂ ਦੋ ਕੇ ਤੁਸੀਂ ਕਦੋਂ ਦਾ ਜਾਣਦੇ ਇਹਨੂੰ? ਜਦ 1 ਸਾਲ ਦੀ ਸੀ। ਤੁਸੀਂ ਇਹਨੂੰ ਕਿੱਥੇ ਮਿਲੇ ਫਿਰ? ਇਹ 1.5 ਸਾਲ ਤੋਂ ਸਾਡੇ ਪਲੇ ਸਕੂਲ ਤੇ ਆਉਂਦੀ ਹੈ, ਹੁਣੇ ਵੀ ਪਲੇ ਸਕੂਲ ਦੇ ਸਾਡੇ ਪੜ੍ਹਦੀ ਹੈ, ਨਾਰੰਗ ਸਕੂਲ ਦਾ ਸਾਡਾ ਖੁੱਲਿਆ ਹੋਇਆ ਹੈ। ਬੇਟਾ ਤੈਨੂੰ ਬੋਲਣਾ ਆਉਂਦਾ ਹੈ? ਹੈਂ, ਬੋਲ ਕੇ ਸੁਣਾਈ, ਆਉਂਦਾ ਹੈ ਤੈਨੂੰ ਬੋਲਣਾ? ਬੇਟਾ ਇਹ ਫੋਰ ਐਪਲ ਕੁਝ ਸੁਣਾ ਦੇ ਫਿਰ। ਮੈਂ ਸੁਣਾਤਾ। ਅਰੇ ਆ ਤੂੰ ਬੜਾ ਚੰਗਾ ਬੋਲਦੀ ਹੈ, ਦੰਦ ਵਿਖਾਈ। ਓਹੋ, ਇਹਦੇ ਤਾਂ ਦੰਦ ਵੀ ਸਾਰੇ ਹੈਗੇ। ਨਹੀਂ, ਤੁਸੀਂ ਝੂਠ ਬੋਲਦੇ ਆ, 2 ਸਾਲ ਦੀ ਨਹੀਂ, 5 ਦੀ ਹੋ ਗਈ ਆ, 6 ਦੀ ਹੋ ਜਾਏਗੀ ਹੁਣ, 6 ਆਏ ਨਾ ਤਾਂ ਲੱਗਦੀ ਨਹੀਂ। ਬੇਟਾ ਤੂੰ ਕੀ ਖਾਂਦਾ 2 ਸਾਲ ਦਾ ਦੇਖਣ ਲਈ? ਪਿਛਲੇ ਖਾਤੀ। ਚਲੋ ਚਲੋ ਫਿਰ, ਠੀਕ ਹੈ। ਪੰਜਾਬੀ ਨਹੀਂ ਹੈ ਕੁੜੀ? ਇਹ ਗਾਣਾ ਬਹੁਤ ਵਧੀਆ ਸੁਣਾਉਂਦੀ ਹੈ, ਇੱਕ ਵਾਰੀ ਉਹ ਸੁਣਾ ਦੇ। ਕਿਹੜਾ? ਸੋਲਜਰ ਸੋਲਜਰ? ਨਾ ਨਾ, ਕੁੜੀ ਦਾ ਪਤਾ ਕਰੋ, ਕਿਹੜੇ ਪਿੰਡ ਦੀ ਆ, ਕਿਹੜੇ ਸ਼ਹਿਰ ਦੀ ਆ, ਲੱਗਦੀ ਲਾਹੌਰ ਦੀ ਆ। ਸੁਣਾ ਨਾ, ਸੁਣਾ ਦੇ, ਸ਼ਰਮਾਉਂਦੀ ਹੋ ਤੇ। ਚਲੀਏ ਫਿਰ, ਬਾਏ ਬਾਏ ਕਰੀਏ ਸਾਰਿਆਂ ਨੂੰ, ਸ਼ੇਅਰ ਲਾਈਕ ਕਮੈਂਟ ਸਾਰੇ ਕਰ ਦੇਣਾ ਬਈ, ਬਾਏ ਬਾਏ, ਚਲੋ ਫਿਰ।